जाली जी किताब 10-12 साल पहला किसी ने कुलदीप सिंह बराड़ के नाम हेठ छापी सी, 5-7 साल हो गए होने हैं। वो जाली जी किताब देखने को बाहरों किसी को लग सकती है भी ये शायद बराड़ की लिखी है, पर अंदर पढ़ने सार बंदे को अकल आ जाती है भी ये नाम के उत्ते छापी हुई जाली किताब। कुलदीप सिंह बराड़ जिहड़ा है उन्हें आपकी किताब के जो कुछ लिखा जी असली वो किताब आ वो सानू पता है, तो वह किताब घट्टो घट 20 साल पहला भी आई हुई है, दूजी उन्हें कोई किताब लिखी नहीं। ये बंदे कोई कौम के हतैशी नहीं है, ये कोई कौम के दोखी हुई ने जेडे जारी किताबा जान के इस तरह दिखते रखाते हैं गलत करते। कि श्रोमणी गुरुद्वारा प्रबंधक कमेटी घल्लूघारे के बारे एक पुख्ता जरा दस्तावेज आ कोई तैयार नहीं कर सकती। जून 1984 भारतीय फौज का दरबार साहब उत्ते हमला, और इस किताब के नाल जिहड़ी आ जसपाल सिंह सिद्धू की किताब जून 1984 की पत्रकारी है, ये जरूर नाल होनी चाहिए है ताकि यह पता लग सके कि घटनावां नूं किवें ट्विस्ट किया गया, किवें सच नूं लुकोया गया ते झूठ नूं स्थापित किया गया। दरबार साहब नूं आउण वाले रस्तिआं उत्ते कली बिछा के हिंदुआं ने जी आयां नूं इंडियन आर्मी नूं वेलकम किया। जिहड़े कहिंदे जी हिंदू सिख एकता, वो हिंदू सिख एकता की खेह उठती उदों इत्थे सड़कां ते देखी है जिन्हां गड्डियां दे उत्ते कली दे उत्तों दी गड्डियां छूं करके दरबार साहब दे उत्ते गोलाबारी कर ली, लंघ के गईआं, टैंक लंघ के गए आ जिथे लिखा सी जी आयां। ते इत्थे होर बहुत कुछ होया जिहदे विच गुरद्वारां नूं अग्गां लाउण दीआं घटनावां वी ने। एक बहुत ही घिनौनी हरकत जिहड़ी आ उह इस मौके कीती गई, इह गल फैलाई गई कि दरबार साहब दे अंदरों कॉम्पलैक्स दे विचों बहुत वड्डी गिणती विच नगन अवस्था च बीबियां जिहड़ियां ने होर बहुत माड़ियां गल्लां चीजां जिहड़ियां ने वी उह नाल बरामद होईआं ते अंदरों बाद विच इह कहिंदे जी किल दिस न्यूज़। एक गल चलदी आ घड़े घड़े वाली परची दी वी उत्थे जी एक दरबार साहब दे विच घड़ा रख्या हुंदा सी, घड़े दे विच उहनां दुष्टां दे नां लिख के पाए हुंदे सी जिन्हां ने सिखां दा ते सिक्खी दा नुकसान कीता होवे। ते जदों कोई बंदा जांदा सी उहनूं संत कहिंदे सीगे, उह कहिंदा वी मैं सेवा करनी आ, कहिंदा वी आ घड़े चों परची कढ ला और रिवॉल्वर पिआ ते जा जा के कहिंदे वी ठोकिआ जिहड़ा बंदा तैनूं इह चों निकलिआ जिहदा नां, ते उह जे कहिंदा सीगा जी मैं इह कम्म कर नहीं सकदा, कहिंदे फिर आपदा नां लिख के पा दे। ਇਹ ਗੱਲਾਂ ਸੁਰਖ ਰੇਖਾ ਮੈਗਜ਼ੀਨ ਦੇ ਵਿੱਚ ਕਪੂਰਥਲੇ ਵਿੱਚ ਰਹਿੰਦਾ ਸਰਜੀਤ ਭੱਟੀ ਇਹ ਉਹਨੇ ਸਾਰੀ ਇਸ ਤਰੀਕੇ ਦੀ ਬਹੁਤ ਬਕਵਾਸਬਾਜ਼ੀ ਲਿਖੀ, ਕਿਵੇਂ ਲਿਖੀ ਉਹ ਸਾਰੀ ਡਿਟੇਲ ਜਿਹੜੀ ਹੈਗੀ ਆ ਉਹ ਜਾਣਨੀ ਸਾਡੇ ਲਈ ਅਤ ਜ਼ਰੂਰੀ ਹੈ। ਤੇ ਇਹ ਸਾਰੀ ਗੱਲ ਨੂੰ ਸਮਝਣ ਲਈ ਕਿ ਮੀਡੀਆ ਰਾਹੀਂ ਕਿਵੇਂ ਸਾਨੂੰ ਅਟੈਕ ਕੀਤਾ ਜਾਂਦਾ ਰਿਹਾ ਇਹ ਸਾਨੂੰ ਸਮਝਣ ਦੇ ਲਈ ਜਸਪਾਲ ਸਿੰਘ ਸਿੱਧੂ ਦੀ ਕਿਤਾਬ ਜੂਨ 1984 ਦੀ ਪੱਤਰਕਾਰੀ ਇਹ ਜ਼ਰੂਰ ਪੜ੍ਹਨੀ ਚਾਹੀਦੀ ਆ। TV84 ਉੱਤੇ ਪ੍ਰੋਗਰਾਮ ਖਬਰ ਦੀ ਖਬਰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਸਰਜੀਤ ਸਿੰਘ ਘੁਮਾਣ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਵੇਲੇ ਇਹ ਹੁੰਦਾ ਸੀ ਵੀ ਆਪਾਂ ਬਾਜ਼ਾਰ 'ਚ ਜਾਂਦੇ ਸੀ ਅਤੇ ਕਿਤਾਬਾਂ ਵਾਲੀ ਦੁਕਾਨ ਤੋਂ ਕਿਤਾਬ ਚੱਕਦੇ ਸੀ ਅਤੇ ਖਰੀਦ ਲੈਂਦੇ ਸੀ ਅਤੇ ਮਨ ਵਿੱਚ ਇਹ ਹੁੰਦਾ ਸੀਗਾ ਵੀ ਲਿਖਾਰੀ ਨੇ ਸੱਚ ਹੀ ਲਿਖਿਆ, ਪਰ ਹੁਣ ਜ਼ਮਾਨਾ ਉਹ ਨਹੀਂ ਰਿਹਾ। ਹੁਣ ਕਿਤਾਬ ਹੱਥ 'ਚ ਫੜਨ ਸਾਰ ਪਹਿਲਾਂ ਇਹ ਦੇਖਣਾ ਪੈਂਦਾ ਵੀ ਲਿਖੀ ਕਿਹਨੇ ਆ, ਫਿਰ ਇਹ ਪਤਾ ਕਰਨਾ ਪੈਂਦਾ ਵੀ ਇਹਨੇ ਲਿਖੀ ਕਾਹ ਤੋਂ ਹੋਣੀ, ਕਾਹ ਤੋਂ ਭਾਵੇ ਕਿ ਅਸੀਂ ਸਿੱਖ ਵਾਂ, ਅਸੀਂ ਘੱਟ ਗਿਣਤੀ 'ਚ ਹਾਂ, ਮਾਈਨੋਰਿਟੀ 'ਚ ਹਾਂ, ਅਤੇ ਸਾਡੇ ਹਿੱਤਾਂ ਨੂੰ ਸੱਟ ਮਾਰਦੀਆਂ ਕਿਤਾਬਾਂ ਸਾਡੇ ਹੀ ਸਿੱਖੀ ਸਰੂਪ ਵਿੱਚ ਲਿਖਣ ਕਰਨ ਵਾਲੇ ਬੜੇ ਬੰਦੇ ਐਕਟਿਵ ਨੇ, ਹੈ ਤਾਂ ਸਾਰੇ ਤਰ੍ਹਾਂ ਦੇ ਮੀਡੀਆ ਵਿੱਚ ਐਕਟਿਵ ਨੇ, ਕਈ ਚੈਨਲਾਂ ਦੇ ਉੱਤੇ ਚੈਨਲ ਖੋਲ੍ਹ ਕੇ ਬੈਠੇ ਆ, ਕਈ ਹੋਰ ਢੰਗ ਤਰੀਕਿਆਂ ਨਾਲ ਆ। ਉਹਨਾਂ ਦਾ ਮੋਟੇ ਤੌਰ 'ਤੇ ਨਿਸ਼ਾਨਾ ਸਿੱਖ ਹਿੱਤਾਂ ਦੇ ਉਲਟ ਭੋਗਣਾ ਅਤੇ ਸਿੱਖਾਂ ਦੇ ਆਉਣ ਵਾਲਾ ਜਿਹੜਾ ਯੂਥ ਆ ਉਹਦੇ ਮਨਾਂ ਵਿੱਚ ਇਹ ਵਹਿਮ ਭਰਨਾ ਵਾ ਵੀ ਆਪਾਂ ਤਾਂ ਐਵੇਂ ਜਿਹੇ ਹੀ ਹਾਂ, ਆਪਣਾ ਕੋਈ ਧਰਮ ਆ, ਆਪਣੇ ਕੋਲੇ ਤਾਂ ਲੀਡਰ ਹੀ ਬੜੇ ਮਾੜੇ ਆ, ਆਪਾਂ ਤਾਂ ਗੁਰਦੁਆਰਿਆਂ 'ਚ ਪੱਗਾਂ ਲਾਉਣ ਜੋਗੇ ਹੀ ਹਾਂ। ਜਿੰਨਾ ਮਾੜਾ ਭੈੜਾ ਘਟੀਆ ਅਤੇ ਨਿਕੰਮਾ ਦਿਖਾਇਆ ਜਾ ਸਕੇ, ਜਿੰਨੀ ਨੈਗੇਟਿਵਿਟੀ ਦਿਖਾ ਸਕੇ ਉਹ ਦਿਖਾਉਣ 'ਤੇ ਪੂਰੀ ਮਿਹਨਤ ਵਿਚਾਰੇ ਕਰਦੇ ਆ, ਪਰ ਇਹਦੇ ਬਾਵਜੂਦ ਮੈਂ ਕਹਿੰਦਾ ਹੁੰਦਾ ਵੀ ਚਮਤਕਾਰੀ ਆ ਜਿੰਨੇ ਹਮਲੇ, ਜਿੰਨੀ ਘੇਰਾਬੰਦੀ ਸਾਡੀ ਕੀਤੀ ਜਾਂਦੀ ਆ, ਇਹਦੇ ਉਲਟ ਹਰ ਸੰਕਟ ਹਰ ਮੁਸ਼ਕਲ ਨੂੰ ਪਾਰ ਕਰਦਿਆਂ ਹੋਇਆਂ ਗੁਰੂ ਦਾ ਪਿਆਰਾ ਖਾਲਸਾ ਸਾਰੇ ਸੰਸਾਰ ਦੇ ਵਿੱਚ ਝੰਡੇ ਚੜ੍ਹਾ ਰਿਹਾ। ਜਦੋਂ ਵੀ ਕੋਈ ਬਿਪਤਾ ਪੈਂਦੀ ਆ, ਕੋਈ ਸੰਕਟ ਆਉਂਦਾ, ਜਦੋਂ ਕੋਈ ਸੰਤਾਪ ਆਉਂਦਾ, ਸਾਰੇ ਸੰਸਾਰ ਦੇ ਵਿੱਚ ਲੋਕਾਂ ਨੂੰ ਪਤਾ ਹੁੰਦਾ ਵੀ ਆਹ ਪੱਗਾਂ ਦਾੜੇ ਵਾਲੇ ਜਿਹੜੇ ਨੇ ਇਹ ਨਹੀਂ ਮੈਦਾਨ ਛੱਡ ਕੇ ਭੱਜਦੇ। ਜਿਵੇਂ ਹੁਣ ਭਾਰਤ ਵਿੱਚ ਲੋਕ ਕਹਿੰਦੇ ਨੇ ਬਈ ਸਰਕਾਰਾਂ ਤਾਂ ਫੇਲ ਨੇ, ਸਰਕਾਰ ਫੇਲ ਆ, ਸਰਦਾਰ ਪਾਸ ਆ, ਸੋ ਇਹ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਕਿ ਖਾਲਸਾ ਪੰਥ ਦੇ ਝੰਡੇ ਜਿਹੜੇ ਨੇ ਉਹ ਸਦਾ ਝੂਲਦੇ ਰਹੇ ਆ ਤੇ ਝੂਲਦੇ ਰਹਿਣਗੇ। ਪਰ ਜਿਹੜਾ
हमला हो रहा हो चर्चा जरूर करनी चाहिए है, पर चर्चा करते वक्त भी साढ़े मन खौफ जहा नहीं होना चाहिए भी हाए लुटे गए फटे गए तबाह हो गए। साढ़े मन च यह होना चाहिए भी देखो दुनिया के हो जिया चल इस तरह दिया जिहड़ियां इस मौके चाला चलिया जा रही ने उहदा जवाब देने वाले भी साढ़े बंदे कमाल ने। आ जिहड़ा यूट्यूब चैनल आए ने बड़े माड़े चैनल आए आ बड़िया भैड़िया गल्लां करन वाले भी आए ने, पर आ पिछले 15 दिन तो जे तुसी यूट्यूब दे उत्ते नज़र रखते होवो सोशल मीडिया से नज़र रखते होवो घट्टो घट 500 इहो जिहियां इंटरव्यूज जां इहो जिहियां चर्चावां सामने आईया ने और नवे जो यंग साडे भैण भरा ने बच्चे साडे ने इस फील्ड दे विच कर रहे ने कि जून 1984 नूं होया की सी। बहुत गहर गंभीरता नाल चर्चा हुंदी है लोकां कोल सीधा जांदे आ आई विटनस अकाउंट जिहनूं कहिंदे आ वी चश्मदीद गवाह उहनूं किसे नूं लभदे आ ते उहदी इंटरव्यू लैंदे आ सारिआं नूं दसदे आ कि साडे नाल होया की सी। बड़ियां असीं गल्लां आ उह सुणदे आए आ लोकां तों सच्चियां वी होणगीआं पर असी तो आपकी जवानी च झूठियां ही मनिया सारिया इहो जिहियां गल्लां सुणदे रहे हां कि सिख इतिहास बनाउंदे तां बहुत आ पर सिख इतिहास सांभ नहीं सके। मैनूं तां समझ नहीं लगी भी होर किवें सांभीदा हुंदा। इस वेले बेअंत कलमकार बेअंत मीडिया करमी ते होर ढंग तरीकियां नाल जिवें शमशीर नाल लड़ीदा ना उवें इस फील्ड दे विच वी कमाल करी जांदे आ। कलम की जंग कह लो चैनल की जंग नौ जिहड़ा मर्जी दे लो मीडिया के खेत्र में साढ़े भैन भरा बराबर की टक्कर देने जोगे जिहड़े सच्चे पातशाह ने किए है ये उस अकाल पुरख विधरू का शुकराना करिए जिस तरीके के साधना नाल लैस हो के साडा विरोधी साडा शरीक साडा दुश्मन साढ़े पेश पिया होया ते जिवें असी सौखा जाइए उन्हूं ढा लैने एक चमत्कार ही आ। साढ़े धर्म बारे साढ़े फलसफे बारे कहा जाता कि सिक्खी विच चमत्कारां नूं कोई बहुती थां नहीं है, पर यह मनना पवेगा कि जिड्डे वड्डे संकट है जिड्डे वड्डे संताप जिड्डियां हनेरियां साढ़े उत्ते झुलियां ने ते झुल रही ने जिस तरीके के हमले साढ़े उत्ते होए ने साडी होंद हस्ती जो कि होर कौम आउंदी हुण नूं वाही बीजी ना थिउंदी पर कमाल होई पई आ। आ जिहड़ा घल्लूघर दा दिन लंघ के गए आ इन्हां दिनां दे विच लगातार हर रोज नवीआं तों नवीआं एक्सकलूसिव स्टोरीज लभ लभ के साडे भैण भरा लिआउंदे रहे ने। टाइम्स ऑफ इंडिया एक मैगजी अखबार है इतों का उन्हें एक स्पैशल स्टोरी की मेरे नाल पत्रकार ने गल की सी स्टोरी तो बच्चों का जिक्र भी किया कि जिहड़ा आ घल्लूघर दिहाड़ा लंघ के गया जिहड़ा आ दिन लंघ के गए ने इस बार सब तो वध आई विटनस अकाउंट जिहड़े आ अपलोड होए तो दूजिया कौमां दूजिया धर्मां दे लोक जिहड़े ने उन्होंने असी दस सकी कि साडा संताप की आ साडी होंद हस्ती दे उत्ते किस तरीके अटैक हो रहा यह बड़ी चंगी गल आ। पिछले दिन ही यह सारा कुछ कारण कराने वाले जिहड़े साडे भैण भरा साडे बच्चे आ जदों उन्होंने पुछना कि असी दसो जी होर किहदी इंटरव्यू करिए किवें गल करिए ते बड़ा वधिया लगता रहा जदों पिछे बाबा गुरदन सिंह जी मानो चाहल दा जिहड़ा मकान घर सरकार ने दबिया होया सी उहदियां स्टोरियां जदों करनियां करवाउणियां सी उदों भी कोई कसर नहीं छड़ी ते बाद विच जदों हुण कब्जा हो गया बाद विच वी फिर उह स्टोरियां करके दुनिया नूं दस्सिया कि देखो जी उह जिहड़ा सरकार ने धक्केशाही कीती होई सी वी उहदा जिहड़ा हैगा हल उहदा जिहड़ा इलाज आ उह कर लिया गया। सो इस सारे कासे बारे गल करन दा मेरा भाव इह आ कि जिथे हमलिआं दी कोई कसर नहीं उत्थे साडे वल्लों जिहड़ा मोड़वां जवाब आ उह असी तां सहज सुभाई देई जांदे आ। जेकर एक दो अखर इत्थे असी चर्चा च लियाईए एक हैगा सैल्फ हेट एक हैगा सैल्फ ग्लोरीफिकेशन। सैल्फ हेट दा शिकार सानू नहीं होना चाहीदा ये सानू पता है कि असी हर वेले मरू मरू करे चलीए हर वेले असी तां जी कुछ भी नहीं एवें आ जी साडे तां देखो जी वर्गे लुटे गए है ना इस तरह दीआं गल्लां ये सैल्फ हेट जिहड़ी आ हर गल च आपदे आप नू दोषी ठहराई जाना बई जे जी उधर ढिंडरां वाले संत दरबार साहब ना बैठे होंगे फिर आ ना होंगे जे इधरां ना ठोकी जाती जी फिर आप नवंबर च उत्थे आ ना होंगे जे जी फलानी गल ना होंगी तो आ ना होंगे। तो इस तरह दीआं गल्लां करन कराउण विच साडे कामरेड भाईचारे ने बहुत सोहणे तरीके नाल रोल प्ले किया ते ऊं तां चलो रब नूं मनदे नहीं पर आपां कहिंदे आ कि रब लंबीआं उमरां देवे इवें कौल कुटदे रहिण ते दुनिया दे विच आपदा जलूस विचारे कढाउंदे रहिण।
तो उन्होंने इस तरह दीयां गल्लां बड़ियां चलाईयां कि सिख ही दोषी है जी, सिख ही जिम्मेवार ने, सिखां नाल जो हो रहा यही कुछ होना जी, ये जी किधर तुर पे भा ने, सिखी तो असली आ हुंदी है जी। कदे कह दिंदे आ गुरु नानक साहिब भी असली सिख सीगे जी, फिर कह दिंदे आ गुरु गोबिंद सिंह असली सिख सीगे जी, सॉरी माफ करना, कहिंदे गुरु नानक साहिब जी असली कामरेड सीगे जी, गुरु गोबिंद सिंह जी कामरेड होए ने, बाबा बंदा सिंह बहादुर बारे गल्लां मारनगे। सो यह जिहड़ा सारा कुछ कामरेड लौंग लैणा बेचारा करदा करवाउंदा, इन्हां दी इस तरीके दीआं दित्तीआं होईआं लीहां तरजीहां ते चलदिआं साडे बंदिआं नूं सैल्फ हेट दा शिकार नहीं होना चाहीदा सी, उह नहीं होए। मोरमा ठोकमा जवाब दिता सारे संसार दे विच, अज वी पग दाड़े दे नाल खास तौर ते जिहड़ा नवा यूथ आ उन्हां ने तां दमाले सजा के सोहणे चोले पा के रहना शुरू करता, और सारे संसार विच दसणा चाहिआ कि असीं जिउंदे असीं जागदे। ਇਹ ਤਾਂ ਚਲੋ ਸੈਲਫ ਹੇਟ ਦੀ ਗੱਲ ਹੋ ਗਈ ਵੀ ਸੈਲਫ ਹੇਟ ਦਾ ਸ਼ਿਕਾਰ। ਦੂਜਾ ਹੁੰਦਾ ਇਹਦੇ ਉਲਟੋ ਸੈਲਫ ਗਲੋਰੀਫਿਕੇਸ਼ਨ। ਸੋ ਇੱਕ ਤਾਂ ਹੈ ਸੈਲਫ ਹੇਟ ਜਿਹੜਾ ਆਪਦੇ ਆਪ ਨੂੰ ਆਪ ਦੋਸ਼ੀ ਮੰਨੀ ਜਾਣਾ ਹਰ ਗੱਲ ਦੇ ਵਿੱਚ, ਦੂਜਾ ਇਹਦੇ ਉਲਟਾ ਹੈਗਾ ਸੈਲਫ ਗਲੋਰੀਫਿਕੇਸ਼ਨ। ਸੈਲਫ ਗਲੋਰੀਫਿਕੇਸ਼ਨ ਕਿ ਆਪਦੇ ਆਪ ਨੂੰ ਲੋੜੋਂ ਵੱਧ ਵੱਡਾ ਮੰਨ ਬਹਿਣਾ, ਇਹਦੇ ਨਾਲ ਫਿਰ ਹੰਕਾਰ ਆਉਂਦਾ, ਇਹਦੇ ਨਾਲ ਹਿੰਕੜ ਆਉਂਦੀ ਆ, ਆਕੜ ਆਉਂਦੀ ਆ। ਸੋ ਸਿੱਖੀ ਦਾ ਜਿਹੜਾ ਰਾਹ, ਜਿਹੜਾ ਸਾਡਾ ਰਾਹ ਆ, ਉਹ ਨਾ ਤਾਂ ਸੈਲਫ ਗਲੋਰੀਫਿਕੇਸ਼ਨ ਵਾਲਾ ਵੀ ਇਹਦੀ ਇੰਤਹਾ ਕਰ ਜਾਈਏ, ਨਾ ਸੈਲਫ ਹੇਟ ਵਾਲਾ ਰਾਹ। ਸਾਡਾ ਇਹ ਦੋ ਜੇ ਪਹਾੜ ਹੋਣ ਨਾ ਵੱਡੇ ਹੰਕਾਰ ਦੇ, ਤੇ ਦੂਜੇ ਪਾਸੇ ਸੈਲਫ ਹੇਟ ਵਾਲੇ ਆਪਦੇ ਆਪ ਨੂੰ ਨਫ਼ਰਤ ਕਰੀ ਜਾਣੀ, ਤਾਂ ਸਾਡਾ ਰਾਹ ਤਾਂ ਇਹਨਾਂ ਦੇ ਵਿਚਾਲ ਦੀ ਸਹਿਜ ਦਾ ਰਾਹ ਵਾ। ਅਸੀਂ ਤਾਂ ਬੜੀ ਪਿਆਰ ਸਤਿਕਾਰ ਨਾਲ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ। ਉਹ ਇਸ ਦੋਨਾਂ ਤਰ੍ਹਾਂ ਦੇ ਵਿਚਾਲ ਦੀ ਜਿਹੜਾ ਸਾਡਾ ਰਾਹ, ਉਹਨੂੰ ਰੋਕਣ ਦੇ ਲਈ ਬੜੇ ਯਤਨ ਹੋ ਰਹੇ ਨੇ। ਸਾਨੂੰ ਜਿਹੜਾ ਹੈਗਾ ਧੱਕਿਆ ਜਾ ਰਿਹਾ ਕਿ ਅਸੀਂ ਸੈਲਫ ਗਲੋਰੀਫਿਕੇਸ਼ਨ ਦਾ ਸ਼ਿਕਾਰ ਹੋ ਜਾਈਏ ਜਾਂ ਅਸੀਂ ਸੈਲਫ ਹੇਟ ਦਾ ਸ਼ਿਕਾਰ ਹੋ ਜਾਈਏ। ਇਹ ਸਾਰੇ ਕਾਸੇ ਨੂੰ ਸਮਝਣ ਸਮਝਾਉਣ ਦੇ ਲਈ ਬੜੇ ਵੱਡੇ ਜਿਹੜੇ ਮਨੋਰੋਗਾਂ ਦੇ ਮਾਹਿਰ ਹੁੰਦੇ ਆ, ਉਹਨਾਂ ਦੀ ਲੋੜ ਪੈਂਦੀ ਆ। ਇਹ ਬੰਦਿਆਂ ਨੂੰ ਵੀ ਹੋ ਜਾਂਦੇ ਹੁੰਦੇ ਆ ਰੋਗ, ਤੇ ਕੌਮਾਂ ਨੂੰ ਵੀ ਹੋ ਜਾਂਦੇ ਹੁੰਦੇ ਆ। ਤੇ ਬੜੀ ਸਕੀਮ ਜੀ ਦੇ ਨਾਲ ਆਲੇ ਦੁਆਲੇ ਨੂੰ ਇਹੋ ਜਿਹਾ ਪ੍ਰੈਸ਼ਰ, ਇਹੋ ਜਿਹਾ ਮਾਹੌਲ ਜਿਹੜਾ ਹੈਗਾ ਸਿਰਜਿਆ ਜਾ ਰਿਹਾ ਕਿ ਜਾਂ ਤਾਂ ਸਾਡੀ ਕੌਮ ਸੈਲਫ ਹੇਟ ਦਾ ਸ਼ਿਕਾਰ ਹੋ ਜਾਵੇ। ਜਦੋਂ ਚੁਟਕਲੇ ਬਣਨ ਉਹ ਸਾਡੇ ਬਾਰੇ ਬਣਨ, ਜਦੋਂ ਗਾਣੇ ਬਣਨ ਉਹ ਸਾਡੇ ਬਾਰੇ ਬਣਨ, ਜਦੋਂ ਵੀ ਕਿਤੇ ਕੋਈ ਨੈਗੇਟਿਵ ਗੱਲ ਕਰਨੀ ਹੋਵੇ ਉਦੋਂ ਸਿੱਖਾਂ ਦਾ ਨਾਂ ਜ਼ਿਕਰ ਹੋਵੇ, ਇਹ ਸੈਲਫ ਹੇਟ ਸਿਰਜਣ ਦੀ ਗੱਲ ਹੁੰਦੀ ਆ। ਤੇ ਜਦੋਂ ਇਹਦਾ ਆਪਾਂ ਰਿਐਕਸ਼ਨ ਦੇਵਾਂਗੇ ਮੱਲੋ ਮੱਲੀ ਆ ਕਿ ਜਿੰਨੇ ਭੈੜੇ ਤਰੀਕੇ ਨਾਲ ਸਾਡੇ ਖਿਲਾਫ ਨਫ਼ਰਤ ਸਿਰਜੀ ਜਾਊਗੀ, ਉਨੇ ਹੀ ਜ਼ਿਆਦਾ ਸਖ਼ਤ ਤੇ ਬੋਲਡ ਹੋ ਕੇ ਬੰਦਾ ਫਿਰ ਸੈਲਫ ਗਲੋਰੀਫਿਕੇਸ਼ਨ ਕਰੂਗਾ ਕਿ ਅਸੀਂ ਇੰਨੇ ਮਾੜੇ ਨਹੀਂ ਹੈਗੇ। ਅਸੀਂ ਦੋਨਾਂ ਦੇ ਵਿਚਾਲਿਓ ਕਿਵੇਂ ਬਚਣਾ, ਇਹਦੇ ਉੱਤੇ ਸਾਡੀ ਕੌਮ ਦੇ ਮਾਹਿਰਾਂ ਨੂੰ, ਥਿੰਕਰਾਂ ਨੂੰ ਚਰਚਾ ਕਰਨੀ ਚਾਹੀਦੀ ਹੈ। ਮੈਂ ਗੱਲ ਸ਼ੁਰੂ 'ਚ ਕੀਤੀ ਸੀ ਕਿਤਾਬ ਦੀ, ਆਪਾਂ ਕਈ ਗੱਲਾਂ ਹੋਰ ਕਰ ਬੈਠੇ ਹਾਂ, ਚਲੋ ਇਹਨਾਂ ਦੀ ਵੀ ਲੋੜ ਹੁੰਦੀ ਆ। ਪਰ ਮੈਂ ਗੱਲ ਇਹ ਕਰਦਾ ਕਿ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਭਾਈਚਾਰੇ ਨੇ ਇਹ ਪੁੱਛਿਆ ਔਰ ਬੜਾ ਚੰਗਾ ਲੱਗਿਆ ਵੀ ਕੋਈ ਇਸ ਘੱਲੂਘਾਰੇ ਬਾਰੇ ਕੋਈ ਸਭ ਤੋਂ ਵਧੀਆ ਕਿਤਾਬ ਦੱਸੋ ਕਿਹੜੀ ਆ। ਕਈਆਂ ਨੇ ਕਹਿਣਾ ਜੀ ਉਹ ਜਨਰਲ ਮੇਜਰ ਜਨਰਲ ਕੁਲਦੀਪ ਸਿੰਘ ਬਰਾੜ ਜਿਹੜਾ ਇਸ ਮੌਕੇ ਫੌਜ ਦੀ ਅਗਵਾਈ ਕਰਦਾ ਸੀ ਉਹਦੀ ਕਿਤਾਬ ਆ ਜਿਹੜੀ, ਉਹ ਅਸੀਂ ਜੇ ਪੜ੍ਹੀਏ ਤਾਂ ਤੁਹਾਨੂੰ ਤੁਸੀਂ ਉਹਦੇ ਬਾਰੇ ਦੱਸੋ ਜੀ। ਮੈਂ ਕਦੇ ਕਹਿੰਦਾ ਕਿਤਾਬ ਪੜ੍ਹੀ ਨਹੀਂ ਹੈਗੀ ਕੋਈ ਜ਼ਿਆਦਾ, ਮੈਨੂੰ ਪਤਾ ਨਹੀਂ। ਓਪਰੇਸ਼ਨ ਬਲੂ ਸਟਾਰ ਦੀ ਸੱਚੀ ਕਹਾਣੀ ਦੇ ਨਾਂ ਹੇਠ ਉਹਦੀ ਕਿਤਾਬ ਆਈ ਆ, ਤਾਂ ਟਰੂ ਸਟੋਰੀ ਆਫ ਓਪਰੇਸ਼ਨ ਬਲੂ ਸਟੋਰ ਬਲੂ ਸਟਾਰ, ਅੰਗਰੇਜ਼ੀ 'ਚ ਵੀ ਆ ਅਤੇ ਉਹ ਕਹਿੰਦੇ ਪੰਜਾਬੀ 'ਚ ਵੀ ਆ। ਤੇ ਜਦੋਂ ਮੈਂ ਕਈਆਂ ਨੂੰ ਕਹਿਣਾ ਵੀ ਹਾਂ ਠੀਕ ਆ ਇਹ, ਚਲੋ ਜਾਣਕਾਰੀ ਦੇ ਲਈ ਤਾਂ ਅਸੀਂ ਇਹ ਕਿਤਾਬ ਪੜ੍ਹ ਸਕਦੇ ਹਾਂ, ਤੇ ਅਗਲਿਆਂ ਨੇ ਫੋਟੋ ਖਿੱਚ ਕੇ ਭੇਜਣੀ, ਤਾਂ ਇੱਕ ਜਾਣੀ ਜੀ ਕਿਤਾਬ 10-12 ਸਾਲ ਪਹਿਲਾਂ ਕਿਸੇ ਨੇ ਕੁਲਦੀਪ ਸਿੰਘ ਬਰਾੜ ਦੇ ਨਾਂ ਹੇਠ ਛਾਪੀ ਸੀ, 5-7 ਸਾਲ ਹੋ ਗਏ ਹੋਣੇ ਆ। ਉਹ ਜਾਲੀ ਜੀ ਕਿਤਾਬ ਦੇਖਣ ਨੂੰ ਬਾਹਰੋਂ ਕਿਸੇ ਨੂੰ ਲੱਗ ਸਕਦੀ ਆ ਵੀ ਇਹ ਸ਼ਾਇਦ ਬਰਾੜ ਦੀ ਲਿਖੀ ਆ, ਪਰ ਅੰਦਰ ਪੜ੍ਹਨ ਅਨੁਸਾਰ ਬੰਦੇ ਨੂੰ ਅਕਲ ਆ ਜਾਂਦੀ ਆ ਵੀ ਇਹਦੇ ਨਾਂ ਦੇ ਉੱਤੇ ਛਾਪੀ ਹੋਈ ਜਾਲੀ ਕਿਤਾਬ। ਹੁਣ ਉਹ ਕਿਤਾਬ ਲਿਖਣ ਵਾਲੇ ਦੀ ਕੀ ਮਨਸ਼ਾ ਹੈ ਤਾਂ ਵਾਹਿਗੁਰੂ ਜਾਣੇ, ਪਰ ਉਹਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਨੂੰ ਤੇ ਸਿੱਖ ਜੁਝਾਰੂਆਂ ਨੂੰ ਵਡਿਆਈ ਕਰਵਾਈ ਹੋਈ ਆ ਬਰਾੜ ਦੇ ਮੂੰਹ ਚੋਂ ਬਈ ਹੁਣ ਸਾਡੇ ਯੋਧੇ ਜਾਂ ਮਹਾਂਪੁਰਸ਼ ਤਾਂ ਹੀ ਮਹਾਨ ਹੋਣਗੇ ਜੇ ਕੁਲਦੀਪ ਸਿੰਘ ਬਰਾੜ ਉਹਨਾਂ ਦੀਆਂ ਸਿਫਤਾਂ ਕਰੇ। ਕੁਲਦੀਪ ਸਿੰਘ ਬਰਾੜ ਜਿਹੜਾ ਹੈ ਉਹਨੇ ਆਪਦੀ ਕਿਤਾਬ ਦੇ ਵਿੱਚ ਜੋ ਕੁਝ ਲਿਖਿਆ, ਜਿਹੜੀ ਅਸਲੀ ਉਹਦੀ ਕਿਤਾਬ ਆ ਉਹ ਸਾਨੂੰ ਪਤਾ ਹੈ, ਤੇ ਉਹ ਕਿਤਾਬ ਘੱਟੋ ਘੱਟ 20 ਸਾਲ ਪਹਿਲਾਂ ਦੀ ਆਈ ਹੋਈ ਹੈ, ਦੂਜੀ ਉਹਨੇ ਕੋਈ ਕਿਤਾਬ ਲਿਖੀ ਨਹੀਂ। ਇਹ ਜਦੋਂ ਕੰਵਰ ਸੰਧੂ ਨਾਲ ਉਹਨੇ ਉਦੋਂ ਕਿਤਾਬ ਜਿਹੜੀ ਹੈ ਜਾਲੀ ਆਈ ਆ ਉਦੋਂ ਹੀ ਇੰਟਰਵਿਊ ਕਰਕੇ ਸਪਸ਼ਟ ਕਰਤਾ ਸੀਗਾ ਕਿ ਇਹ ਕਿਤਾਬ ਮੇਰੀ ਨਹੀਂ ਲਿਖੀ ਹੋਈ, ਇਹ ਮੇਰਾ ਬਦਨਾਮ ਕਰਨ ਦੇ ਲਈ, ਕਿਉਂਕਿ ਉਹਦੇ 'ਚ ਬੜੀਆਂ ਭੈੜੀਆਂ ਗੱਲਾਂ। ਕੁਲਦੀਪ ਬਰਾੜ ਨੂੰ ਤਾਂ ਵਿਚਾਰਾ ਬਣਾ ਕੇ, ਪੀੜਿਤ ਬਣਾ ਕੇ, ਦੁਖੀ ਵੀ, ਉਹ ਤਾਂ ਬੜਾ ਕਲਪ ਰਿਹਾ ਜੀ ਵੀ ਮੈਂ ਕਿੱਥੇ ਪੰਗਾ ਲੈ ਲਿਆ ਇਹ।
ਤੇ ਉਸ ਕਿਤਾਬ ਵਿੱਚ ਸੰਤ ਭਿੰਡਰਾਂ ਵਾਲਿਆਂ ਨੂੰ ਜਾਂ ਸਿੱਖਾਂ ਨੂੰ ਉਚਿਆਇਆ ਹੋਇਆ। ਹੁਣ ਵੇਖਣ ਸੁਣਨ ਨੂੰ ਕਿਸੇ ਨੂੰ ਵਧੀਆ ਲੱਗ ਸਕਦੀ ਹੈ ਗੱਲ, ਪਰ ਅਸੀਂ ਕਿਉਂਕਿ ਸੱਚ ਸਾਨੂੰ ਬੋਲਣਾ ਚਾਹੀਦਾ, ਸੋ ਮੈਂ ਆਪਦੇ ਭਾਈਚਾਰੇ ਨੂੰ ਇਹ ਗੱਲ ਸਪਸ਼ਟ ਤੌਰ ਤੇ ਦੱਸਣੀ ਚਾਹੁੰਦਾ ਕਿ ਮੇਜਰ ਜਨਰਲ ਕੁਲਦੀਪ ਸਿੰਘ ਬਰਾੜ ਦੇ ਨਾਂ ਤੇ ਇੱਕ ਕੋਈ ਜਾਅਲੀ ਜੀ ਕਿਤਾਬ ਜਿਹੜੀ ਆ ਤੁਰੀ ਫਿਰਦੀ ਆ, ਉਸ ਕਿਤਾਬ ਦੇ ਵੇਰਵੇ ਦੇ ਕੇ ਸਾਡੇ ਕਈ ਢਾਡੀ ਰਾਗੀ ਕਥਾਕਾਰ ਪ੍ਰਚਾਰਕ ਵੱਡੀਆਂ ਵੱਡੀਆਂ ਡੀਂਗਾਂ ਮਾਰ ਜਾਂਦੇ ਆ, ਗੱਲਾਂ ਕਰ ਜਾਂਦੇ ਆ, ਤੇ ਮੂਹਰੇ ਸੰਗਤ ਦੇ ਵਿੱਚੋਂ ਜਿੱਦਣ ਕਿਸੇ ਨੇ ਖੜਾ ਹੋ ਕੇ ਸਵਾਲ ਕਰਤਾ ਵੀ ਆਹ ਪਈ ਆ ਕੁਲਦੀਪ ਸਿੰਘ ਬਰਾੜ ਦੀ ਕਿਤਾਬ, ਇਹਦੇ ਵਿੱਚ ਦੱਸਾਂ ਕਿੱਥੇ ਲਿਖਿਆ ਹੋਇਆ, ਤੇ ਜਿਹੜੀ ਕਿਤਾਬ ਵਿਦਵਾਨ ਸਾਹਿਬ ਤੁਸੀਂ ਸਟੇਜ ਤੋਂ ਦੱਸ ਰਹੇ ਹੋ ਗੱਲਾਂ, ਇਹ ਸਾਰੀਆਂ ਤਾਂ ਉਹਨੇ ਆਪ ਕਿਹਾ ਹੈਗਾ ਵੀ ਉਹ ਤਾਂ ਬੰਦਾ ਲੱਭਦਾ ਫਿਰਦਾ ਜਿਹਨੇ ਉਹ ਕਿਤਾਬ ਲਿਖੀ ਆ ਉਹਦੇ ਨਾਂ ਤੇ। ਸੋ ਇਸ ਤਰੀਕੇ ਦੀ ਗੱਲ ਵੀ ਚੱਲਦੀ ਆ ਕਿ ਜਾਅਲੀ ਕਿਤਾਬਾਂ ਕੁਛ ਬੰਦੇ ਲਿਖ ਕੇ ਸਾਨੂੰ, ਇਹ ਬੰਦੇ ਕੋਈ ਕੌਮ ਦੇ ਹਤੈਸ਼ੀ ਨਹੀਂ ਹੈਗੇ, ਇਹ ਕੋਈ ਕੌਮ ਦੇ ਦੋਖੀ ਹੋਈ ਨੇ ਜਿਹੜੇ ਜਾਅਲੀ ਕਿਤਾਬਾਂ ਜਾਣ ਕੇ ਇਸ ਤਰ੍ਹਾਂ ਦੀਆਂ ਲਿਖਦੇ ਰਖਾਉਂਦੇ ਆ ਤੇ ਗਲਤ ਕਰਦੇ ਆ। ਖੈਰ, ਕਿਸੇ ਸੱਜਣ ਨੇ ਪੁੱਛਿਆ ਕਿ ਜੀ ਸਾਨੂੰ ਇਹਦੇ ਬਾਰੇ ਲਿਸਟਾਂ ਦੀ ਗੱਲ ਆਈ, ਤਾਂ ਇਹਦੇ ਬਾਰੇ ਇਹ ਹੈਗਾ ਕਿ ਸ਼੍ਰੋਮਣੀ ਕਮੇਟੀ ਦੀ ਇਹ ਜ਼ਿੰਮੇਵਾਰੀ ਸੀ, ਪਿਛਲੇ ਪ੍ਰੋਗਰਾਮਾਂ 'ਚ ਵੀ ਆਪਾਂ ਗੱਲ ਕਰਦੇ ਰਹੇ ਹਾਂ ਕਿ ਉਹਨਾਂ ਨੇ ਫਰਜ਼ ਨਹੀਂ ਨਿਭਾਇਆ। ਹਾਂ, ਇਸ ਵਾਰ ਅਕਾਲ ਤਖ਼ਤ ਸਾਹਿਬ ਨੇ ਜਾਂ ਸ਼੍ਰੋਮਣੀ ਕਮੇਟੀ ਨੇ ਕਿਹਾ ਜ਼ਰੂਰ ਆ ਕਿ ਅਸੀਂ ਡਾਟਾ ਇਕੱਠਾ ਕਰਾਂਗੇ, ਕਰਨਾ ਵੀ ਚਾਹੀਦਾ, ਜੇ ਹੁਣ ਵੀ ਕਰ ਲੈਣ ਤਾਂ ਕੋਈ ਬਾਹਲਾ ਮਾੜਾ ਸੌਦਾ ਨਹੀਂ, ਜਦੋਂ ਜਾਗੋ ਉਦੋਂ ਹੀ ਸਵੇਰਾ, ਪਰ ਹੁਣ ਤੱਕਰ ਇਹਨਾਂ ਨੇ ਕੋਈ ਚੱਜ ਹੱਲ ਦੀ ਗੱਲ ਕੀਤੀ ਨਹੀਂ। ਸ਼੍ਰੋਮਣੀ ਕਮੇਟੀ ਵੱਲੋਂ ਜਾਂ ਅਕਾਲ ਤਖ਼ਤ ਸਾਹਿਬ ਵੱਲੋਂ ਜੇਕਰ 1984 ਦੇ ਘੱਲੂਘਾਰੇ ਨਾਲ ਸੰਬੰਧਿਤ ਡਾਟਾ ਇਕੱਠਾ ਕੀਤਾ ਜਾਂਦਾ ਹੈ ਤਾਂ ਸਾਨੂੰ ਸਾਰਿਆਂ ਨੂੰ ਸਾਥ ਸਹਿਯੋਗ ਦੇਣਾ ਚਾਹੀਦਾ, ਇਹ ਸਾਡਾ ਫਰਜ਼ ਬਣਦਾ। ਅਸੀਂ ਜੀ ਆਇਆਂ ਕਹਿੰਦੇ ਹਾਂ ਇਸ ਐਲਾਨ ਨੂੰ, ਇਸ ਚੰਗੀ ਗੱਲ ਨੂੰ। ਦੂਜੇ ਪਾਸੇ ਗੱਲ ਇਹ ਹੈਗੀ ਆ ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਘੱਲੂਘਾਰੇ ਦੇ ਬਾਰੇ ਇੱਕ ਪੁਖਤਾ ਜਿਹੜਾ ਦਸਤਾਵੇਜ਼ ਆ ਕੋਈ ਤਿਆਰ ਨਹੀਂ ਕਰ ਸਕਦੀ? ਹਾਂ, ਇਹਦੇ ਬਾਰੇ ਗੁਰਦਰਸ਼ਨ ਸਿੰਘ ਜੀ ਢਿੱਲੋਂ, ਇੱਕ ਹਿਸਟੋਰੀਅਨ ਸਾਡੇ ਹੋਏ ਨੇ ਜਿਹੜੇ ਚੰਡੀਗੜ੍ਹ ਯੂਨੀਵਰਸਿਟੀ 'ਚ ਹਿਸਟਰੀ ਡਿਪਾਰਟਮੈਂਟ ਦੇ ਹੈੱਡ ਹੁੰਦੇ ਸੀ, ਉਹਨਾਂ ਨੇ ਇੱਕ ਵਾਈਟ ਪੇਪਰ ਲਿਖਿਆ ਜ਼ਰੂਰ ਸੀ, ਪਰ ਉਹ ਵਾਈਟ ਪੇਪਰ ਨੂੰ ਜਿਸ ਤਰੀਕੇ ਨਾਲ ਪੰਜਾਬ ਦੇ ਹਰ ਇੱਕ ਘਰ ਵਿੱਚ ਉੱਪੜਦਾ ਹੋਣਾ ਚਾਹੀਦਾ ਸੀ, ਇਸ ਘਟਨਾ ਕ੍ਰਮ ਨਾਲ ਸੰਬੰਧਿਤ ਹੋਰ ਸੂਬਿਆਂ ਦੇ ਹੋਰਨਾਂ ਰਾਜਾਂ ਦੇ ਲੋਕਾਂ ਤੱਕ ਉੱਪੜਨਾ ਚਾਹੀਦਾ ਸੀ, ਜਿਸ ਤਰੀਕੇ ਨਾਲ ਸੰਸਾਰ ਦੀਆਂ ਸਾਰੀਆਂ ਅੰਬੈਸੀਆਂ ਦੇ ਅੰਬੈਸਡਰਾਂ ਦੇ ਕੋਲ ਇਹ ਵਾਈਟ ਪੇਪਰ ਤਿਆਰ ਹੋਣਾ ਚਾਹੀਦਾ ਸੀ, ਜਿਸ ਤਰੀਕੇ ਦੇ ਨਾਲ ਸਾਰੇ ਸੰਸਾਰ ਦੇ ਗੁਰਦੁਆਰਾ ਸਾਹਿਬਾਨ ਦੇ ਬਾਹਰਲੇ ਪਾਸੇ ਰੈਕਾਂ ਦੇ ਵਿੱਚ ਹਰ ਬੋਲੀ ਦੇ ਵਿੱਚ ਉਹ ਵਾਈਟ ਪੇਪਰ ਪਿਆ ਹੋਣਾ ਚਾਹੀਦਾ ਸੀ, ਇਹੋ ਜਿਹੀ ਕੋਈ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਨੇ ਨਹੀਂ ਨਿਭਾਈ। ਦੂਸਰੀ ਜਿਹੜੀ ਗੱਲ ਹੈ, ਹੁਣ ਵੀ ਜੇਕਰ ਇੱਕ ਛੋਟੇ ਬੁੱਕਲੈਟ ਦੇ ਰੂਪ ਦੇ ਵਿੱਚ ਡਿਟੇਲਡ ਬਹੁ ਪੱਖੀ ਇੱਕ ਇਸ ਤਰੀਕੇ ਦਾ ਡਾਕੂਮੈਂਟ ਤਿਆਰ ਕਰ ਲਿਆ ਜਾਵੇ ਜਿਹਦੇ ਵਿੱਚ ਇਸ ਘੱਲੂਘਾਰੇ ਦੇ ਬਾਰੇ ਪੁਖਤਾ ਸੋਲਿਡ ਸੱਚੀ ਸੁੱਚੀ ਤੇ ਟਰੁੱਥ ਵਾਲੀ ਸੱਚੀ ਐਨ ਜਿਹੜੀ ਜਿਵੇਂ ਕਹਿੰਦੇ ਨਾ ਕਿਸੇ ਦੇ ਚਾਹੇ ਗਿੱਟੇ ਲੱਗੇ ਗੋਡੇ ਲੱਗੇ ਮੈਂ ਤਾਂ ਸੱਚ ਬੋਲਣਾ, ਉਹ ਚਾਹੇ ਅਕਾਲੀ ਦਲ ਦੇ ਲੀਡਰਾਂ ਦੀਆਂ ਗੁਸਤਾਖੀਆਂ ਨੇ ਗੜਬੜਾਂ ਨੇ ਗਲਤੀਆਂ ਨੇ ਚਾਹੇ ਕੋਈ ਹੋਰ ਵਾਧਾ ਘਾਟਾ ਸਾਰਾ ਲਿਖੋ ਉਹਦੇ 'ਚ, ਤੇ ਉਹ ਕਿਤਾਬ ਜਿਹੜੀ ਹੈਗੀ ਆ ਉਹ ਤਿਆਰ ਕਰਕੇ ਸਾਨੂੰ ਸਾਰੇ ਸੰਸਾਰ ਦੇ ਗੁਰਧਾਮਾਂ ਦੇ ਵਿੱਚ ਫ੍ਰੀ ਵੰਡਣ ਲਈ ਰੱਖਣੀ ਚਾਹੀਦੀ ਹੈ। ਜਦੋਂ ਮੈਂ ਜੂਨ 84 ਦੇ ਸ਼ਹੀਦਾਂ ਦੀ ਡਾਇਰੈਕਟਰੀ ਤਿਆਰ ਕਰਦਾ ਸੀ ਉਦੋਂ ਮੈਨੂੰ ਇਹ ਬਿਲਕੁਲ ਇਲਮ ਨਹੀਂ ਸੀ ਕਿ ਮੈਂ ਕਿੱਡੇ ਵੱਡੇ ਪ੍ਰੋਜੈਕਟ ਨੂੰ ਹੱਥ ਪਾ ਲਿਆ, ਪਰ ਇਹ ਜਿਹੜੀ ਗੱਲ ਹੈ ਜਦੋਂ ਅਸੀਂ ਦੇਖਿਆ ਵਿੱਚ ਦੀ ਲੰਘ ਕੇ ਉਦੋਂ ਬਹੁਤ ਸਾਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਇਹ ਵਾਕਈ ਇੱਕ ਬੜਾ ਵੱਡਾ ਕਾਰਜ ਹੈ। ਉਦੋਂ ਪਹਿਲਾਂ ਇਹ ਗੱਲ ਕਹੀ ਜਾਂਦੀ ਸੀ ਕਿ ਜੀ ਮੁੱਠੀ ਭਰ ਸਿੰਘ ਨੇ ਜੀ ਕਮਾਲ ਕਰਤੀ, ਪਰ ਹੁਣ ਅਸੀਂ ਗਿਣਤੀ ਦੇਣ ਜੋਗੇ ਹਾਂ ਤੇ ਜਿਹੜਾ ਚੌਥਾ ਐਡੀਸ਼ਨ ਆ ਸ਼ਹੀਦੀ ਡਾਇਰੈਕਟਰੀ ਦਾ ਉਹ ਜਾਣੀ ਕਿ ਬੜੀ ਜਲਦੀ ਜਿਹੜਾ ਹੈਗਾ ਉਹ ਮਹੀਨੇ ਖੰਡ ਦੇ ਅੰਦਰ ਅੰਦਰ ਅਸੀਂ ਸੰਗਤਾਂ ਨੂੰ ਮੁਹੱਈਆ ਕਰਾਉਣ ਦੇ ਯਤਨ 'ਚ ਵਾਂ, ਤਾਂ ਕਿ ਅਸੀਂ ਇਹ ਕਹਿ ਸਕੀਏ ਕਿ ਭਾਈ ਹੁਣ ਤੱਕ ਸਾਡੇ ਕੋਲ ਆਹ ਡਾਟਾ ਸੀਗਾ, ਹੁਣ ਜੇ ਕਿਸੇ ਦਾ ਕੋਈ ਵੀਰ ਭਰਾ ਦਾ ਰਹਿੰਦਾ ਹੈਗਾ ਸਾਨੂੰ ਦੱਸੋ, ਤਾਂ ਕਿ ਆਪਾਂ ਦੁਨੀਆਂ ਨੂੰ ਦੱਸ ਸਕੀਏ ਕਿ ਕੁੱਲ ਆਹ ਬੰਦੇ ਸੀ ਜਿਨ੍ਹਾਂ ਨੇ 7 ਦਿਨ ਇੰਡੀਆ ਨੂੰ ਅੰਦਰ ਨਿਬੜ ਦਿੱਤਾ, ਦਰਬਾਰ ਸਾਹਿਬ ਕੰਪਲੈਕਸ 'ਚ ਢੇਰੀਆਂ ਲਾਈ ਗਏ। ਹੁਣ ਜਿਹੜੇ ਆਈ ਵਿਟਨੈਸ ਅਕਾਊਂਟ ਆ ਉਹ ਵੀ ਹੋ ਗਏ, ਡਾਟਾ ਇਕੱਠਾ ਕਰਨ ਦੀਆਂ ਗੱਲਾਂ ਵੀ ਚੱਲ ਪਈਆਂ, ਪਰ ਇੱਕ ਸਵਾਲ ਜਿਹੜਾ ਹੈ ਉਹ ਬੜਾ ਗੰਭੀਰ ਆ ਵੀ ਪੁੱਛਿਆ ਜਾ ਰਿਹਾ ਕਿ ਸਭ ਤੋਂ ਬੈਟਰ ਜਿਹੜੀ ਬੁੱਕ ਵਾ, ਕਿਉਂਕਿ ਬੈਸਟ ਤਾਂ ਹਜੇ ਨਹੀਂ ਕੋਈ ਕਹੀ ਜਾ ਸਕਦੀ ਵੀ ਸਭ ਤੋਂ ਵਧੀਆ ਕਿਤਾਬ ਜਿਹੜੀ ਆ ਘੱਲੂਘਾਰੇ ਬਾਰੇ ਤੁਸੀਂ ਕਿਹੜੀ ਮੰਨਦੇ ਹੋ? ਹੁਣ ਇਹਦੇ ਬਾਰੇ ਸਰਦਾਰ ਅਜਮੇਰ ਸਿੰਘ ਜੀ ਨੇ ਅਣਚਿਤ ਵਿਆ ਕਹਿਰ ਲਿਖੀ ਆ, ਬਹੁਤ ਚੰਗੀ ਕਿਤਾਬ ਆ। ਇਹ ਤੋਂ ਬਿਨਾਂ ਹੋਰ ਬਹੁਤ ਸਾਰੇ ਜਿਹੜੇ ਵਿਦਵਾਨ ਭਰਾ ਨੇ ਸਾਡੇ, ਉਹਨਾਂ ਨੇ ਰਿਸਰਚ ਕਰਕੇ ਕਿਤਾਬਾਂ ਲਿਖੀਆਂ ਨੇ, ਕਈ ਜਿਹੜੀਆਂ ਨੇ ਇੱਕ ਪੱਖ ਨੂੰ ਦੱਸਦੀਆਂ ਕਿਤਾਬਾਂ ਵੀ ਨੇ। ਜਿਵੇਂ ਬਿਆਨਾਂ ਦੀ ਜੇ ਗੱਲ ਕਰੀਏ ਤਾਂ ਜਿਹੜੇ ਚੜ੍ਹਾਈ ਕੀਤੇ ਆ ਪਿਛਲੇ ਦਿਨੀ ਗਿਆਨੀ ਜੋਗਿੰਦਰ ਸਿੰਘ ਬਦੰਤੀ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ
आई विटनेस अकाउंट जिहड़ा सीगा ओह आपदा उदों लिखाया सी, ज्ञानी पूर्ण सिंह ने भी लिखाया सी। इह तों बिना होर जिहड़े फैडरेशन वाले आ महते होणी इन्हां दे हुण छपे ने, तुसीं देखिया होणा चावले दा, अमरजीत सिंह चावले दा अजीत विच छपिया पिछले दिनी दो भाग, रूप सिंह ने आपदा दस्सिया। सो इह सारे चीज़ां हो रहियां ने, पर मैं इह मनदा कि सब तों जिहड़ी इस टाइम मैं किसे नूं किताब कह सकां ओह आ अजीत राही दी आ तीजा घल्लूघर आ, जून 1984 भारतीय फौज का दरबार साहब उत्ते हमला। पर इस किताब के नाल जिहड़ी आ जसपाल सिंह सिद्धू की किताब जून 84 की पत्रकारी है, ये जरूर नाल होनी चाहिए है ताकि यह पता लग सके कि घटनावां नूं किवें ट्विस्ट किया गया, किवें सच नूं लुकोया गया ते झूठ नूं स्थापित किया गया। क्यों यह गल बाहर नहीं आ सकी कि जदों फौज एंटर हुई है किवें दरबार साहब नूं आउण वाले रस्ते उत्ते कली बिछा के हिंदुआं ने जी आयां नूं इंडियन आर्मी नूं वेलकम किया। जिहड़े कहिंदे जी हिंदू सिख एकता, ओह हिंदू सिख एकता दी खेह उड़दी उदों इत्थे सड़कां ते देखी है, जिन्हां गड्डियां दे उत्ते कली दे उत्तों दी गड्डियां छूं करके दरबार साहब दे उत्ते गोलाबारी करन लई लंघ के गईआं, टैंक लंघ के गए आ जिथे लिखा सी जी आयां। इह सच बहुत घट सामने आया कि जी हिंदू सिख एकता उदों पता नहीं किहड़े खूह च उतर गई सी, जिद्दां इत्थे दरबार साहब दे कोल पकौड़े परौंठे खीर ते होर चीज़ां बना के हिंदू भाईचारा इत्थे पहुंचिया ते भंगड़े पाए कि जी देखो इन्हां नूं जिहड़ा हैगा खत्म किया जा रहा, मारिया जा रहा सिखां ते। इत्थे होर बहुत कुछ होया जिहदे विच गुरद्वारां नूं अग्गां लाउण दीआं घटनावां वी ने, यह सारा कुछ दबाया गया। किवें दबाया गया, यह सारियां गल्लां बारे खास तौर दे उत्ते एक बहुत ही घिनौनी हरकत जिहड़ी आ उह इस मौके कीती गई, जिहड़ी के दसण लग्या भी शर्म आउंदी आ कि साडे बारे इस तरह दीआं इन्नियां इन्ना घटियापण भी दिखाया गया कि जी इह गल फैलाई गई कि दरबार साहब के अंदरों कॉम्पलैक्स के विचों बहुत वड्डी गिणती विच नगन अवस्था च बीबियां जिहड़ियां ने उह ते होर बहुत माड़ियां गल्लां चीज़ां जिहड़ियां ने भी उह नाल बरामद होईआं ते अंदरों बाद विच इह कहिंदे जी किल दिस न्यूज़ भी हुण इह खबर जिहड़ी आ इह। पर जो अफवाह एक बार फैल गई अज तक कई जिहड़े लोग ने वह जो ये गल कहिंदे आ कि तुहानू पता नहीं वह बाद गल दबी गई, पर यह गल आई जरूर सी कि दरबार साहब के विच इस तरीके नाल बच्चियां जिहड़ियां सीगियां वह उत्थे नगन अवस्था च जी फड़ियां गईआं सी। किन्नी नीचता वा जाणी कि इस गल दे विच इस तरीके दीआं अफवाह किवें फैलियां, किने फैलाईआं। एक गल चलदी आ घड़े वाली परची की, बई उत्थे जी एक दरबार साहब दे विच घड़ा रख्या हुंदा सी, घड़े दे विच उन्हां दुष्टां दे नां लिख के पाए हुंदे सी जिन्हां ने सिखां दा ते सिक्खी दा नुकसान कीता होवे, ते जदों कोई बंदा जांदा सी उहनूं संत कहिंदे सीगे, उह कहिंदा वी मैं सेवा करनी आ, कहिंदा वी आ घड़े चों परची कढ ला, और रिवॉल्वर पिया ते जाके कहिंदे वी ठोकिया जिहड़ा बंदा तैनूं इह चों निकलिया जिहदा नां, ते उह जे कहिंदा सीगा जी मैं इह कम्म कर नहीं सकदा, कहिंदे फिर आपदा नां लिख के पा दे। ਇਹ ਗੱਲਾਂ ਸੁਰਖ ਰੇਖਾ ਮੈਗਜ਼ੀਨ ਦੇ ਵਿੱਚ ਕਪੂਰਥਲੇ ਵਿੱਚ ਰਹਿੰਦਾ ਸਰਜੀਤ ਭੱਟੀ, ਇਹ ਉਹਨੇ ਸਾਰੀ ਇਸ ਤਰੀਕੇ ਦੀ ਬਹੁਤ ਬਕਵਾਸਬਾਜ਼ੀ ਲਿਖੀ, ਕਿਵੇਂ ਲਿਖੀ ਉਹ ਸਾਰੀ ਡਿਟੇਲ ਜਿਹੜੀ ਹੈਗੀ ਆ ਉਹ ਜਾਣਨੀ ਸਾਡੇ ਲਈ ਅੱਤ ਜ਼ਰੂਰੀ ਹੈ। ਸੋ ਇੱਕ ਸੁਰਖ ਰੇਖਾ ਮੈਗਜ਼ੀਨ ਜਿਹਦੀ ਮੈਂ ਗੱਲ ਕਰਦਾ ਉਹਦੇ ਵਿੱਚ ਬਹੁਤ ਜ਼ਿਆਦਾ ਮਾੜੀਆਂ ਗੱਲਾਂ ਲਿਖੀਆਂ ਗਈਆਂ, ਤੇ ਇਹ ਸਾਰੀ ਗੱਲ ਨੂੰ ਸਮਝਣ ਲਈ ਕਿ ਮੀਡੀਆ ਰਾਹੀਂ ਕਿਵੇਂ ਸਾਨੂੰ अटैक किया जाता रहा, यह सानू समझण दे लई जसपाल सिंह सिद्धू की किताब जून 1984 की पत्रकारी यह जरूर पढ़नी चाहिए है। तो जेकर आपां सारे पाखे दे विचारने आ तां तीजा घल्लूघर आ जून 1984 भारतीय फौज का दरबार साहब उत्ते हमला अजीत राही की यह किताब, ये कंपैरेटिवली उन्हें गल्लां लिखिया ने बहुत मेहनत की गई आ कि फलाने लिखारी ने आह गल इंज लिखी आ, फलाने ने आ लिखी है, पर असल में सानू आ सच जिहड़ा हैगा वह लभ्या। तो ये किताब के बारे जो मैं तुहाडे नाल गल कर रहा मैं हुण तक आपदे कोले जिहड़ियां किताबां ने उन्हां विचों इहनूं सब तो जिहड़ी हैगी आ चंगी किताब घल्लूघर बारे मनदा। सो मैं ये गल तां दसनी चाहिए आ कि बहुत सारे भैण भरा इस घल्लूघर नाल संबंधित लिटरेचर की जो मंग करते तो वह कहिंदे ने कि सानू दस्या जाए कि सब तो चंगी किताब जिहड़ी आ उह किहड़ी आ, इन्हां विचों जिहड़ा अखी डिठा साका नीला तारा सिंह साहब ज्ञानी कृपाल सिंह दी आ,
खोजी काफर की किताब है जी सिंह प्रगतवाल ने छापी सी किवें भुलीए 84 नूं, ते मार्क टल्ली ते सतीश जैकब की किताब आ अमृतसर इंदिरा गांधी की आखिरी लड़ाई लास्ट बैटल ऑफ इंदिरा गांधी डायरी के पन्ने, यह हरवीर सिंह भंवर की किताब आ। ये उन्होंने दिनों जो कुछ होया उन्हें डायरी के नोट किया, चंगे नामवर पत्रकार हुए ने। सो हरवीर सिंह भंवर की डायरी के पन्ने जी काफ़ी ज़्यादा अहम सी, उन्होंने दिनों अजीत अखबार के सारी छपी भी सी। डॉक्टर महिंदर सिंह ढिल्लों की किताब ब्ल्यू स्टार घल्लूघर आ। सो जिहड़ियां किताबां दे राही चंगा ते माड़ा दिता जा रहा उहदे बारे जे जानकारी करनी होवे तां तीजा घल्लूघर आ किताब जिहड़ी अजीत राही दी आ, इहदे विच तुलना कर करके भी फलाने लिखारी ने इंज लिखिया, असल विच इंज नहीं इंज होया, यह सारी गल दे उत्ते बहुत मेहनत की गई आ। सो मैं सारे जिहड़े भैण भरा मैनू पुछणा चाहुंदे आ, मैं उहनां नूं चाहवांगा कि तीजा घल्लूघर आ जिहड़ी अजीत राही दी किताब आ, ਇਹ ਹੁਣ ਤੱਕ ਮੈਨੂੰ ਮੇਰੇ ਹਿਸਾਬ ਨਾਲ ਚੰਗੀ ਲੱਗੀ ਕਿਤਾਬਾਂ ਦੇ ਵਿੱਚੋਂ ਇੱਕ ਆ। ਅਗਲੀ ਗੱਲ ਇਹ ਆ ਵੀ ਕੁਛ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਚਿੱਠੀਆਂ ਨੇ ਜਿਹੜੀਆਂ ਸਰਕਾਰੀ ਤੌਰ ਤੇ ਚਿੱਠੀ ਪੱਤਰ ਹੋਇਆ ਅਕਾਲੀ ਲੀਡਰਸ਼ਿਪ ਨਾਲ, ਉਹ ਵੀ ਇਹਦੇ ਵਿੱਚ ਦੇ ਦਿੱਤੀਆਂ ਗਈਆਂ ਨੇ, ਡਾਟਾ ਬਹੁਤ ਦੇ ਦਿੱਤਾ ਗਿਆ, ਜਿਹੜੀ ਡਾਇਰੈਕਟਰੀ ਮੈਂ ਛਾਪੀ ਸੀ ਉਹ ਵੀ ਬੱਚੇ ਦੇ ਉਹਨਾਂ ਨੇ ਛਾਪ ਦਿੱਤੇ ਆ ਉਹਦੇ ਵੇਰਵੇ। ਇਸ ਤੋਂ ਬਿਨਾਂ ਜਿਹੜੀਆਂ ਅਪੋਇੰਟਮੈਂਟ ਉਸ ਟਾਈਮ ਲਿਖਤਾਂ ਲਿਖੀਆਂ ਗਈਆਂ ਜਿਵੇਂ ਅਫਸਰ ਅਹਿਜਨ ਰੰਧਾਵਾ ਦੀ ਕਿਤਾਬ ਆ ਜਾਂ ਲਹੂ ਦੇ ਚਮੁੱਚੇ, ਉਹੋ ਜਿਹਾ ਸਾਰਾ ਕੁਛ ਵੀ ਜਿਹੜਾ ਹੈ ਉਹ ਬੱਚੇ ਇਨਕਲੂਡ ਕੀਤਾ ਹੋਇਆ। ਸੋ ਇਹ ਕਿਤਾਬ ਜਿਹੜੀ ਅਜੀਤ ਰਾਹੀ ਦੀ ਆ ਇਹ ਹੋਣੀ ਚਾਹੀਦੀ ਆ। ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਕਿ ਸਾਡੇ ਬਾਰੇ ਕਿਹਾ ਜਾਂਦਾ ਸੀ ਇਹ ਜੀ ਆਪਦਾ ਇਤਿਹਾਸ ਨਹੀਂ ਸਾਂਭਦੇ, ਇਤਿਹਾਸ ਅਸੀਂ ਰਚਿਆ ਵੀ ਆ ਤੇ ਸਾਂਭ ਵੀ ਲਿਆ। ਦੂਜੀ ਜਿਹੜੀ ਗੱਲ ਆ ਵੀ ਜਿਹੜਾ ਕਹਿੰਦੇ ਸੀ ਪੜ੍ਹਦੇ ਨਹੀਂ ਜੀ, ਸਿੱਖ ਪੜ੍ਹਦੇ ਨਹੀਂ, ਇਸ ਵੇਲੇ ਹਾਲਾਤ ਇਹ ਨੇ ਕਿ ਹਰ ਰੋਜ਼ ਜਿਹੜਾ ਕਿਤਾਬਾਂ ਵਾਲੀਆਂ ਇੱਥੇ ਦੁਕਾਨਾਂ ਨੇ ਅੰਮ੍ਰਿਤਸਰ, ਉਹਨਾਂ ਦੇ ਉੱਤੇ ਇਹ ਜਾਣੀ ਕਿ ਐਂ ਕਹਿੰਦੀ ਆ ਵੀ ਹਨੇਰੀ ਲਿਆਂਦੀ ਪਈ ਆ। ਜਿਹੜੇ ਨੌਜਵਾਨ ਨੇ ਉਹ ਕਿਤਾਬਾਂ ਦੀ ਇੰਨੀ ਜ਼ਿਆਦਾ ਭਾਲ ਜੀ ਉੱਠੀ ਹੋਈ ਆ ਕਿ ਕਿਤਾਬ ਸਾਡੇ ਕੋਲ ਇਸ ਘੱਲੂਘਰ ਨਾਲ ਸੰਬੰਧਿਤ ਹੋਣੀ ਚਾਹੀਦੀ ਹੈ। ਜਿਹੜੀ ਮੈਂ ਪਰਸੋਂ ਵੀ ਪ੍ਰੋਗਰਾਮ 'ਚ ਗੱਲ ਕੀਤੀ ਸੀ ਮਲਕੀਤ ਸਿੰਘ ਭਵਾਨੀਗੜ੍ਹ ਨੇ, ਇਸ ਮੌਕੇ ਜਿਹੜੇ ਹੋਰ ਗੁਰਦੁਆਰਾ ਸਾਹਿਬਾਨ ਉੱਤੇ ਅਟੈਕ ਹੋਇਆ ਹਮਲਾ ਹੋਇਆ ਉਹਨਾਂ ਬਾਰੇ ਜਿਹੜੀ ਕਿਤਾਬ ਲਿਖੀ ਆ ਉਹਦੀ ਵੀ ਬੜੀ ਮੰਗ ਆ। ਸੋ ਜਿਹੜਾ ਇਹ ਸਾਡੇ ਬਾਰੇ ਕਿਹਾ ਜਾਂਦਾ ਕਿ ਜੀ ਇਹ ਤਾਂ ਕੋਈ ਏਡੀ ਗੱਲ ਨਹੀਂ ਏਦਾਂ, ਇਹ ਸਾਰੇ ਹੁਣ ਜਾਂ ਤਾਂ ਪਹਿਲਾਂ ਹੀ ਇਹ ਗੱਲਾਂ ਮੈਨੂੰ ਤਾਂ ਲੱਗਦਾ ਮਿੱਥ ਸੀ, ਝੂਠੀਆਂ ਸੀ, ਕਿਸੇ ਭਾਈਚਾਰੇ ਨੂੰ ਜਦੋਂ ਕਹਿਣਾ ਹੋਵੇ ਵੀ ਇਹ ਤਾਂ ਐਵੇਂ ਨੇ ਐਵੇਂ ਨੇ ਉਦਾਂ ਫਿਰ ਉਹ ਹੋ ਜਾਂਦੀਆਂ ਨੇ, ਪਰ ਹਕੀਕਤਾਂ ਨਾ ਅੱਜ ਦੇ ਸਮੇਂ ਦੇ ਵਿੱਚ ਅੱਜ ਦਾ ਯੂਥ ਆ ਜਿਹੜਾ ਸਾਡੇ ਜਿਹੜੇ ਛੋਟੇ ਵੱਡੇ ਭੈਣ ਭਰਾ ਨੇ ਸਾਰੇ ਸੰਸਾਰ ਦੇ ਵਿੱਚ ਧੁੱਖੀ ਕੱਢੀ ਜਾਂਦੇ ਆ, ਬੜੇ ਸੋਹਣੇ ਤਰੀਕੇ ਦੇ ਨਾਲ ਅੱਗੇ ਵੱਧ ਰਹੇ ਨੇ, ਤੇ ਜਿਉਂ ਜਿਉਂ ਸਾਡੇ ਖਾਲਸਾ ਪੰਥ ਦੀ ਸਾਰੇ ਸੰਸਾਰ ਵਿੱਚ ਪ੍ਰਵਾਨਗੀ ਵਧੂਗੀ, ਲੋਕਾਂ ਦੇ ਵਿੱਚ ਇੱਜ਼ਤ ਵਧੂਗੀ, ਸਾਡੀ ਹੈਸੀਅਤ ਸਾਡੇ ਵਕਾਰ ਦੇ ਝੰਡੇ ਝੂਲਣਗੇ, ਤਿਉਂ ਤਿਉਂ ਇੰਡੀਅਨ ਸਟੇਟ ਜਿਹੜੀ ਆ ਉਹ ਦੁਖੀ ਹੋਏਗੀ, ਉਹ ਮੱਲੋ ਮੱਲੀ ਕੋਈ ਨਾ ਕੋਈ ਪੁੱਠੀ ਸਿੱਧੀ ਹਰਕਤ ਵੀ ਕਰੇਗੀ। ਸੋ ਜਿਹੜੇ ਸਾਡੇ ਭਾਈਚਾਰੇ ਦੇ ਹੀਰੋ ਨੇ, ਜਿਹੜੇ ਸਾਡੇ ਕੌਮ ਦੇ ਇਸ ਵੇਲੇ ਨਾਇਕ ਨੇ, ਜਿਨ੍ਹਾਂ ਨੇ ਇਸ ਮੌਕੇ ਸਿੱਖ ਕੌਮ ਦੇ ਹੱਕਾਂ ਤੇ ਹਿੱਤਾਂ ਲਈ, ਸਿੱਖ ਜਜ਼ਬਾਤਾਂ ਦੀ, ਸਿੱਖ ਹਿੱਤਾਂ ਦੀ ਪਹਿਰੇਦਾਰੀ ਤੇ ਤਰਜਮਾਨੀ ਕਰਨੀ ਸ਼ੁਰੂ ਕੀਤੀ ਹੋਈ ਆ, ਉਹ ਸਾਰਿਆਂ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ। ਬੜੀਆਂ ਇਹੋ ਜਿਹੀਆਂ ਲਿਖਤਾਂ ਕਿਤਾਬਾਂ ਤੇ ਪ੍ਰੋਗਰਾਮ ਜਿਹੜੇ ਨੇ ਕਈ ਇਹੋ ਜਿਹੇ ਟੀਵੀ ਚੈਨਲ ਵਗੈਰਾ ਨੇ ਖੋਲ ਕੇ ਦੇਤੇ ਆ ਬੰਦਿਆਂ ਨੂੰ ਵੀ ਚੱਕੀ ਚੱਲੋ ਫੱਟੇ, 24 ਘੰਟੇ ਤੁਸੀਂ ਉਹਨਾਂ ਪੰਥਕ ਅਤੇ ਖਾਲਿਸਤਾਨੀ ਸੰਘਰਸ਼ ਨਾਲ ਜੁੜੇ ਹੋਏ ਲੋਕਾਂ ਨੂੰ ਭੰਡੀ ਜਾਣਾ, ਨਿੰਦੀ ਜਾਣਾ, ਇਕੱਲੇ ਸ਼ਹੀਦ ਹੋਏ ਜਾਂ ਪਿਛਲੇ ਸੰਘਰਸ਼ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ ਉਹਨਾਂ ਦੀ ਗੱਲ ਨਹੀਂ, ਜਿਹੜੇ ਅੱਜ ਦੇ ਸਮੇਂ 'ਚ ਵੀ ਐਕਟਿਵ ਨੇ ਉਹਨਾਂ ਨੂੰ ਤੁਸੀਂ ਲੋਕਾਂ ਦੀ ਨਜ਼ਰ ਵਿੱਚ ਉਹਨਾਂ ਦਾ ਜਿਹੜਾ ਹੈਗਾ ਕਦਰ ਉਹਨਾਂ ਦੀ ਘਟਾਓ, ਲੋਕਾਂ ਦੇ ਵਿੱਚ ਉਹਨਾਂ ਦੀ ਭਰੋਸੇਯੋਗਤਾ ਖਤਮ ਕਰੋ। ਪਰ ਇਹ ਗੱਲਾਂ ਚੱਲਦੀਆਂ ਆਉਂਦੀਆਂ ਨੇ, ਅਸੀਂ ਇਹਨਾਂ ਤੇ ਰੀਝਾਂ ਕਰਕੇ ਵੀ ਸਾਡੇ ਬਾਰੇ ਐਂ ਕਹਿਤਾ, ਸਾਡੇ ਬਾਰੇ ਉਹ ਕਹਿਤਾ, ਮੈਂ ਕਹਿੰਦਾ ਕਿ ਖੁੱਲ੍ਹ ਕੇ ਖੇਡਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ। ਜਿਹੜੇ ਲੋਕੀ ਸਾਡੇ ਉਲਟ ਨੇ, ਜਿਹੜੇ ਸਾਡੇ ਸਿੱਖ ਪੰਥ ਦੇ ਦੁਸ਼ਮਣ ਨੇ, ਜਿਹੜੇ ਸ਼ਰੀਕ ਨੇ, ਉਹ ਇਹ ਨਾ ਕਹਿਣ ਕਿ ਅਸੀਂ ਤਾਂ ਜੀ ਬੰਬ ਬਣਾ ਦਿੰਦੇ, ਸਾਨੂੰ ਤਾਂ ਪੂਰਾ ਮੌਕਾ ਨਹੀਂ ਮਿਲਿਆ। ਖੁੱਲ੍ਹ ਕੇ ਖੇਡਣ ਦਾ ਮੌਕਾ ਦਿੱਤਾ ਜਾਵੇ, ਅਕਾਲ ਪੁਰਖ ਵਾਹਿਗੁਰੂ ਉੱਤੇ ਸਾਨੂੰ ਭਰੋਸਾ, ਕਿਉਂਕਿ ਇਹ ਜਿਹੜਾ ਖਾਲਸਾ ਪੰਥ ਆ ਇਹ ਉਸ ਪਰਮਾਤਮਾ ਦੀ ਮੌਜ ਵਿੱਚੋਂ ਪ੍ਰਗਟ ਹੋਇਆ। ਇਹੋ ਜਿਹੇ ਸੰਕਟ, ਇਹੋ ਜਿਹੇ ਸੰਤਾਪ ਨਾ ਸਾਡੇ ਲਈ ਨਵੇਂ ਨੇ ਨਾ ਪਹਿਲੇ ਨੇ। ਜਿਹੜਾ ਨਿਆਣਾ ਬੜਾ ਲਾਵਲਾ ਜਿਹਾ ਪਲਿਆ ਹੋਵੇ ਨਾ, ਉਹਨੂੰ ਮਾੜੀ ਮੋਟੀ ਕਦੇ ਕੋਈ ਸਮੱਸਿਆ, ਕੋਈ ਪ੍ਰੋਬਲਮ, ਕੋਈ ਬਿਪਤਾ ਆ ਜਾਵੇ, ਉਹ ਡੋਲ ਜਾਂਦਾ। ਪਰ ਜਿਹੜੇ ਨਿਆਣੇ ਨੇ ਬਚਪਨ ਤੋਂ ਹੀ ਵੱਡੇ ਸੰਕਟ, ਬੜੇ ਸੰਤਾਪ ਹੰਢਾਏ ਹੋਣ, ਉਹਦਾ ਚੇਨ ਚੱਕਰ, ਉਹਦਾ ਵਰਤ ਵਰਤਾਵਾ, ਸਮੱਸਿਆਵਾਂ, ਮੌਕੇ ਹੋਰ ਤਰ੍ਹਾਂ ਦਾ ਹੁੰਦਾ। ਸੋ ਸਾਡੇ ਤਾਂ ਇਤਿਹਾਸ 500 ਸਾਲ ਦਾ ਜਿਹੜਾ ਹੈ
पहले दिन तो ही आही कुछ चलता आया, खास तौर के उत्ते बाबा बंदा सिंह बहादुर तो लैके जो 100-150 साल आता फिर आप पता ही है भी कहो जहा लंघिया। सो साडे इतिहास के नाल सानू जुड़न ते सानू साडे विरसे नाल जुड़न लई जिवें हर रोज अरदास साडे काम आउंदी आ ना, यह एक बड़ी कमाल की गल साडे पुरखियां ने साडे बजुर्गां ने करती, जिन्हां सिंघां सिंघणियां ने धर्म हेत सीस दिते, बंद बंद कटवाए, खोपड़ियां लहाईआं, चरखड़ियां ते चढ़े आलिआं नाल चराए गए, जदों ये सारे शब्द सानू अंदर तिकर हिला दिंदे आ ते साडा भी दिल करदा कि असीं भी उन्हां योधिआं विच उन्हां शहीदां विच आपका किसी तरीके नाल कोई जिक्र करवा सकीए, सच्चे पातशाह साडे ते किरपा करन, तो हरेक सिख दे अंदरों फिर अरदास निकलदी आ। सो आपके धर्म ते विरसे नाल जोड़न लई जिथे अरदास दा एक बहुत वड्डा योगदान आ, उत्थे जिहड़ा आले दुआले आ सारा कुछ लिटरेचर राही जां होरना तरीकिआं राही कौम दी सेवा कर रहे भैण भरा ने उहनां दा योगदान आ। सो दुश्मन बात करे अणहोणी, दुश्मन तो यह आस करनी कि वह आ ना करे वह ना करे, यह कोई टूरनामेंट का मैच तो है नहीं जिथे कोई रैफरी खड़ा होवे ते वह कहे कि यार पास ना दिओ जां आ तुहाडा गलत आ फाउल आ, इत्थे तां हर वह चाल कामयाब आ जिहड़ी दुश्मन नूं ढह ढेरी करदी होवे, पर असीं उह जिहियां गिरियां होईआं घटिया नीच हरकतां नहीं कर सकदे जिहो जिहियां दुश्मन करदे कराउंदे आ, उहनां दी मौज उहनां नूं जिवें मर्जी कर लईए। असी जिहड़ा हैगा साडे पातशाह दा जिहड़ा हुक्म आ कि पंथ उचेरो उच्चा लैके जाणा, पंथ नूं उच्चा चक्कणा, सो उच्चियां सुच्चियां सच्चियां सुच्चियां कदरां कीमतां ते पहरा दिंदे होए अगे वधांगे। सो जिहड़े भैण भरा इस मौके किसे भी तरीके नाल योगदान पा रहे आ उहनां दा धन्नवाद करदा होइआ मैं अंत विच फिर इह कहांगा कि चंगीआं किताबां जिहड़ीआं इस सारे घल्लूघारे दे बारे सच दसदीआं होण उहनां दे विचों अजीत राही वाली तीजा घल्लूघारा मैनूं सब तो वधिया लगदी आ। सो इन्हां बेनतियां प्रवान करियो, बोलदिआं कोलों कोई शब्द उच्चा नहीं मैं बोलिया गया होवे संगत बख्शण योग है। फतेह अर्ज करदे आ जी, नानक नाम चढ़दी कला तेरे भाणे सरबत दा भला, वाहिगुरू जी का खालसा वाहिगुरू जी की फतेह।